ਸਿੰਘ ਤਿਆਰ ਬਰ ਤਿਆਰ ਸਮਾਂ ਡੀਕਦੇ ਜਿਉਂਦੇ ਵਾਰਸ ਨੇ ਰਾਜੇ ਰਣਜੀਤ ਦੇ ਰਾਜ ਖਾਲਸਾ ਕਰੇਗਾ ਵਾਕ ਬਾਣੀ ਦਾ ਲਾਹੌਰ ਫੇਰ ਕੰਮ ਦੇਊ ਰਾਜਧਾਨੀ ਦਾ ਹੋ ਜੰਗ ਫੇਰ ਲੱਗੂ ਫੇਰ ਉਹਦੇ ਉੱਠਣੇ ਆ ਕੇ ਨਾਨਕ ਸ਼ਾਹੀ ਜੋ ਸਿੱਕੇ ਦੇਣਗੇ ਕੰਮ ਤੀਰਾਂ ਦਾ ਜੋ ਦੇਣਗੀਆਂ ਸਾਲਟਾਂ ਤੇ ਘੋੜਿਆਂ ਦਾ ਕੰਮ ਪਿੱਕੇ ਦੇਣਗੇ ਕੰਮ ਤੀਰਾਂ ਦਾ ਜੋ ਦੇਣਗੀਆਂ ਸਾਲਟਾਂ ਤੇ ਘੋੜਿਆਂ ਦਾ ਕੰਮ